ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਲੂਇਸ ਸਿੰਘ ਹੈ, ਨਿਊਜ਼ੀਲੈਂਡ ਤੋਂ। ਮੈਂ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋ ਤੇ ਘਰ ਪਰਿਵਾਰ ਸਭ ਠੀਕ ਨੇ। Good morning guys, first thing I'm doing this morning is feeding the lamb। ਫਿਰ ਇਸ ਤੋਂ ਬਾਅਦ ਮੈਂ ਆਪਣੇ ਮੇਨ ਯਾਰਡ ਜਾ ਰਿਹਾ ਹਾਂ ਡਰਿਲ ਸਾਫ਼ ਕਰਨ ਲਈ। So once I've fed the lamb her milk, I'm going to head to the main yard to clean out the drill because very soon we need to finish drilling the barley before we run out of time weather-wise। ਦੁਪਹਿਰ ਨੂੰ ਮਿਲਦੇ ਆ। Bye। See you at midday। ਕੁਝ ਨਹੀਂ ਦੇਖ ਸਕਦਾ ਮੈਂ। ਫੌਗ ਬਹੁਤ ਜ਼ਿਆਦਾ ਹੈ ਜੀ। ਪਹੁੰਚ ਗਿਆ ਮੈਂ ਮੇਨ ਯਾਰਡ ਵਿੱਚ। ਜਦੋਂ ਆਪਣਾ ਡਰਿਲ ਖਾਲੀ ਹੁੰਦਾ ਹੈ ਫਿਰ ਅਸੀਂ ਦੁਬਾਰਾ ਬਿਜਾਈ ਸ਼ੁਰੂ ਕਰ ਸਕਦੇ ਹਾਂ ਜੀ। ਆਪਣਾ ਡਰਿਲ ਇੱਥੇ ਆ, ਹੁਣ ਖਾਲੀ ਸ਼ੁਰੂ ਕਰਾਂਗਾ ਮੈਂ। ਹੋ ਗਿਆ ਜੀ, ਹੁਣ ਅਸੀਂ ਦੁਬਾਰਾ ਬਿਜਾਈ ਸ਼ੁਰੂ ਕਰ ਸਕਦੇ ਹਾਂ। ਪੂਰਾ ਖਾਲੀ ਹੈ। ਜਦੋਂ ਮੌਸਮ ਕਲੀਅਰ ਹੁੰਦਾ ਹੈ ਫਿਰ ਅਸੀਂ ਸ਼ੁਰੂ ਕਰ ਸਕਦੇ ਹਾਂ ਡਰਿਲਿੰਗ। Once it's clear guys, we can head back out and Dad can load this up with barley and resume drilling। ਇਹ ਆਪਣਾ ਡੀਜ਼ਲ ਸਟੀਮ ਕਲੀਨਰ ਜੀ। सारा हाइड्रोलिक्स कनेक्ट कर रहे हैं। He's plugging in all of the hydraulics, so all of these hydraulic lines carry oil through to the main machine and they control the arms coming up and down, the flow of seed through the machine। ਪਾਪਾ ਜੀ ਜਾ ਰਹੇ ਆ ਜੌਂ ਦੀ ਬਿਜਾਈ ਵਾਸਤੇ। ਪਾਪਾ ਜੀ ਨੇ ਕਿਹਾ ਕਿ ਪਹਿਲਾਂ ਅਸੀਂ ਓਇਲ ਸੀਡ ਰੇਬ ਬੀਜ ਰਹੇ ਹਾਂ, ਫਿਰ ਜਦੋਂ ਆ ਹੋਇਆ ਹੋਰ ਜੌਂ ਬੀਜਾਂਗੇ। ਇਸ ਟਾਈਮ ਪਾਪਾ ਜੀ drill calibration ਕਰ ਰਹੇ ਹਾਂ। So he's inputting some fine settings into the computer so the drill recognizes the seed। ਹੁਣ ਮੈਂ ਆਪਣੇ ਪਿੰਡ ਜਾ ਰਿਹਾ ਹਾਂ ਹੋਰ ਬੀਜ ਚੱਕਣ ਵਾਸਤੇ। पहुंच गया जी। Just put all the bags on the back। चलिए वापस। पहुंच गया खेत पे जी।
ਹੁਣ ਲੰਚ ਦਾ ਟਾਈਮ ਹੈ ਜੀ, ਮੈਂ ਘਰ ਵਾਪਸ ਜਾ ਰਿਹਾ ਹਾਂ। ਮੈਂ ਆਸਕਰ ਨੂੰ ਦੇਖਿਆ ਸੀ, ਦੇਖਦੇ ਆ ਉਹ ਕੀ ਕਰ ਰਹੇ ਹੈ। What's up to? You know this bit of bar that I cut off a wee while ago Yeah. to stop this from catching? Yeah. Well, it's still getting caught, so I'm just taking a bit more of an angle off. Oh my goodness. Yeah, it just caught on me today, and I thought, it's... Problem not is, this cutting disc is probably a bit small, so I might get to a point where I can't get into there without unfolding it. Just had lunch, guys. Zarawa and I are gonna go and feed the lamb. ਲੰਚ ਖਤਮ ਹੋਇਆ ਜੀ। ਹੁਣ ਮੈਂ ਆਪਣੇ ਪਿੰਡ ਜਾ ਰਿਹਾ ਹਾਂ ਥੋੜਾ ਬੀਚ ਦਾ ਟ੍ਰੀਟਮੈਂਟ ਡ੍ਰੌਪ ਕਰਨ ਲਈ। ਹੁਣ ਬਹੁਤ ਜ਼ਿਆਦਾ ਗਰਮੀ ਹੈ ਜੀ। ਹੁਣ ਮੇਰਾ ਏਸੀ ਚਲਾ ਰਿਹਾ ਹੈ, ਜ਼ਰੂਰੀ ਹੈ ਹੁਣ। ਬਾਹਰ ਦੇਖੋ ਜੀ। ਹੁਣ ਮੈਂ ਇੱਥੇ ਆ ਜੀ। ਮੇਰਾ ਵੱਡਾ ਭਰਾ ਇੱਥੇ ਆ ਰਿਹਾ ਕਲਟੀਵੇਸ਼ਨ ਵਾਸਤੇ। ਮੈਂ ਇੱਥੇ ਆ ਕਿਉਂਕਿ ਥੋੜਾ ਲੱਕੜ ਹੈ ਇੱਥੇ, ਤੇ ਆਸਕਰ ਇੱਥੇ ਆ ਰਿਹਾ ਕਲਟੀਵੇਟਰ ਨਾਲ, ਸੋ ਮੈਂ ਇੱਥੇ ਥੋੜਾ ਸਾਫ਼ ਕਰਾਂਗਾ, ਫਿਰ ਮੈਂ ਮੇਨ ਯਾਰਡ ਵਾਪਸ ਜਾ ਰਿਹਾ ਹਾਂ। मैं मेन यार्ड ਵਿੱਚ ਵਾਪਸ ਪਹੁੰਚ ਗਿਆ। ਕੁਝ ਹੋ ਗਿਆ ਮੇਰੇ ਬੈਟਰੀ ਨਾਲ, ਪਤਾ ਨਹੀਂ ਕੀ ਹੋਇਆ, ਪਰ ਮੇਰੀ ਯੂਥ ਨਹੀਂ ਚਾਲੂ ਹੋਵੇਗੀ, ਸੋ ਹੁਣ ਮੈਂ ਚਾਰਜਿੰਗ ਤੇ ਰੱਖਿਆ। ਚਲੋ ਜੀ, ਹੁਣ ਮੈਂ ਘਰ ਵਾਪਸ ਜਾ ਰਿਹਾ। ਫਿਰ ਮੈਂ ਆਪਣੇ ਪਿੰਡ ਜਾ ਰਿਹਾ ਫੁੱਟਬਾਲ ਖੇਡਣ ਲਈ। ਮੈਂ ਤੇ ਆਸਕਰ ਦੋਨੋਂ ਜਾ ਰਹੇ ਹਾਂ। ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਵਾਸਤੇ। ਅਗਲੇ ਵਲੌਗ ਵਿੱਚ ਮਿਲਦੇ ਹਾਂ, ਠੀਕ ਹੈ ਜੀ। ਤੇ ਗੁਰੂ ਸਾਹਿਬ ਤੁਹਾਡੇ ਸਾਰਿਆਂ ਤੇ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।